जवाब दे दो जे तो बिजली आ सकती तो फिर रोज ही धरने ला लिया करा गे बंदे बल ला लिया करा गे पिछे पानी लाने नूं धरने ला लिया करा गे जे तुसीं साडियां फसलां इत्थे चलाउणे आ बहुत बुरा हाल वा फसल सड़के सुबह हो गई एक दा जी सारिआं नूं सति श्री अकाल पहली गल यही आ भी जे असीं जिहड़ी इह गल करीए ना सप्लाई दी सप्लाई दी देखो जिहड़ी गल आ कल दी जिहड़ी हैगी आ सप्लाई ओह घट रही आ इह नहीं भी कल्ले जट्टां दे रिहाणे रही आ जां अतवाल रही आ ते तुहाडा जिहड़ा हैगा आ लगभग पूरे पंजाब च ही रही आ ये नाल नाल जिहड़ी हैगी आ घरां दी सप्लाई चाहे वह यूटीएस फीडर आ चाहे कंडी आ कोई भी फीडर आ जिहड़ा हैगा वह सारे ही बंद रहे आ उहदा कारण इह आ भी जिहड़ा तुहाडा रोपड़ दा ते तलवंडी साबो ते जिहड़ी साडी बिजली बणदी आ जनरेशन प्लांट आ उहनां दीआं जिहड़ीआं मशीनां ट्रिप रहीआं उहदे करके साडी 800 मेगावाट दी जिहड़ी हैगी आ उह जिहड़ी बिजली आ उहदे विच कमी आई आ ते उह कमी आउण दे कारण करके जिहड़ा हैगा आ कल दी सप्लाई डिस्टर्ब रही आ ते बाकी जिहड़ा हैगा आ असीं इस गल नूं लै के चलीए बई अज असीं धरना लाया ते सिस्टम सही हो गया इदां दी मन च आ जांदी आ गल पर है नहीं कारण की आ जिहड़ा उह सिस्टम आ जो मशीनां चलीआं उह हौली हौली रीस्टोर होणा सिस्टम असीं सारे जिमीदार भरा जो हैगे आ घरां दे नाल संबंध रखदे आ घर दी सप्लाई जिहड़ी हैगी आ तुहाडी जिहड़ी हैगी आ कल उहनूं वी कट लगा आ चाहे उह कंडी दे आ जे चब्बे वाल हैगा आ ते चब्बे वाल च कंडी फीडर पैंदे आ ਉੱਥੇ ਵੀ ਕੱਟ ਰਹੀ ਆ ਕੰਡੀ ਨੂੰ ਵੀ ਯੂਪੀਐਸ ਨੂੰ ਵੀ ਉਹਨੂੰ ਲਾ ਕੇ ਅੱਜ ਅਸੀਂ ਇੱਧਰ ਸਪਲਾਈ ਦਿੱਤੀ ਹੈ ਸਵੇਰ ਦੇ ਗਰੁੱਪਾਂ 'ਚ ਜਿਹੜਾ ਗਰੁੱਪ ਨੰਬਰ 2 ਆ ਉਹਨੂੰ ਵੀ ਵਾਧੂ ਸਪਲਾਈ ਦੇ ਵਿੱਚ ਚਲਾਇਆ ਗਿਆ ਆ ਕਾਰਨ ਇਹ ਆ ਕੱਲ੍ਹ ਦੀ ਸਪਲਾਈ ਦਾ ਇਫੈਕਟ ਦਾ ਅਤੇ ਜਿਹੜਾ ਆਉਣ ਵਾਲਾ ਸਮਾਂ ਆ ਜਾਂ ਜੋ ਆਉਣ ਵਾਲੀ ਸਪਲਾਈ ਹੋਏਗੀ ਉਹ ਤੁਹਾਨੂੰ ਜਿਹੜੀ ਹੈਗੀ ਆ ਸਹੀ ਆਰਡਰ 'ਤੇ ਮਿਲੇਗੀ ਕਿਉਂਕਿ ਜਿਹੜੀਆਂ ਉਹ ਜੋ ਸਾਡੀ ਜਿਹੜੀ ਬੱਤੀ ਬਣਾਉਂਦੀ ਆ ਮਸ਼ੀਨਾਂ ਉਹ ਚੱਲ ਪਈਆਂ ਜੇ ਇਸ ਤੋਂ ਇਲਾਵਾ ਕੋਈ ਹੋਰ ਹੈਗਾ ਆ ਅਸੀਂ ਸ਼ੌਕ ਨਾ ਕਰੀਏ ਪ੍ਰਧਾਨ ਜੀ ਤੁਹਾਡੇ ਹੈਗੇ ਆ ਅਸੀਂ ਵਨ ਬਾਏ ਵਨ ਉਸ ਮਸਲੇ ਤੇ ਡਿਸਕਸ ਕਰ ਸਕਦੇ ਹਾਂ ਦੇਖੋ ਗੱਲ ਇਹ ਆ ਜੀ ਵੀ ਹੁਣ ਅਸੀਂ ਇਹ ਨਵੀਂ ਸਰਕਾਰ ਆਈ ਆ ਜੀ ਇਹ ਸਾਰੇ ਕਾਸੇ ਦੇ ਆ ਜਾਣ ਦੇ ਤੁਸੀਂ ਜ਼ਿੰਮੇਵਾਰ ਹੋ ਅਸੀਂ ਨਹੀਂ ਸੀ ਇਹ ਸਰਕਾਰ ਨੂੰ ਡਿਸਟਰਬ ਕਰਨਾ ਅਸੀਂ ਵੀ ਚਾਹੁੰਦੇ ਇਹ ਤੁਹਾਡੀ ਬੱਤੀ ਕਰਕੇ ਸਾਡੀ ਫਸਲ ਸੁੱਕ ਰਹੀ ਆ ਸਾਨੂੰ ਇੱਥੇ ਕਿਹਾ ਹੁਸ਼ਿਆਰਪੁਰ ਦੇ ਵਿੱਚ ਇਹ ਕਿਹਾ ਵੀ ਤੁਸੀਂ ਫਸਲਾਂ ਦੇ ਵਿੱਚ ਬਦਲਾ ਲਿਆਓ ਕਣਕ ਝੋਨਾ ਨਾ ਬੀਜੋ ਤੁਸੀਂ ਦੁਨੀਆ ਫਸਲਾਂ ਬੀਜੋ ਇਹ ਪਾਣੀ ਜਿਹੜਾ ਖਪਤ ਕਰ ਰਹੀ ਆ ਪਾਣੀ ਬਹੁਤ ਜ਼ਿਆਦਾ ਵੇਸਟ ਕਰ ਰਹੀ ਆ ਅਸੀਂ ਦੂਜੀਆਂ ਫਸਲਾਂ ਬੀਜਣ ਲੱਗ ਪਏ ਸਬਜ਼ੀਆਂ ਥੱਲੇ ਰਕਬਾ ਆ ਗਿਆ ਸਾਡੇ ਸਾਰੇ ਏਰੀਆ ਦੇ ਵਿੱਚ ਆ ਪੁੱਛ ਲਓ ਇੱਥੇ ਸਬਜ਼ੀਆਂ ਇੱਥੇ ਅਸੀਂ ਮੱਕੀ ਥੱਲੇ ਬੀਜਣ ਲੱਗ ਪਏ ਗਰਮੀਆਂ ਵਾਲੀ ਮੱਕੀ ਬੀਜਣ ਲੱਗ ਪਏ ਜੀ ਹੁਣ ਜਦੋਂ ਸਾਰੀ ਕੋਈ ਸਾਡੀ ਕਣਕ ਦਾ ਝਾੜ ਜਿਹੜਾ 15 ਕੁਇੰਟਲ ਜਿਹੜਾ ਨਿਕਲਿਆ ਉਹ ਸਾਡਾ ਅੱਗੇ 22-23 ਕੁਇੰਟਲ ਨਿਕਲਦਾ 8-9 ਕੁਇੰਟਲ ਦਾ ਸਾਡੇ ਝਾੜ 'ਚ ਘਟਿਆ ਹੁਣ ਸਾਡੀ ਦੂਜੀ ਫਸਲ ਤੁਸੀਂ ਮਰਵਾ ਦੋਗੇ ਜੀ ਇਹ ਮੱਕੀ ਵਾਲੀ ਜਿਹੜੀ ਆ ਹੁਣ ਉਹ ਕੀ ਆ ਉਹਨੂੰ ਉੱਤੇ ਤੋਂ ਜਿਹੜਾ ਉੱਤੇ ਦੁੰਬ ਨਿਕਲ ਰਿਹਾ सानू कुछ नहीं मिलदा असीं उस हालत दे विच खेती करदे आ मतलब बैंकां तों लोन लैके छाहां तों लोन लैके असीं उस हालत दे विच फसे पए आ ਜੇ ਸਾਡੀ ਇੱਕ ਫਸਲ ਮਰ ਗਈ ਦੂਈ ਵੀ ਮਰ ਗਈ ਫਿਰ ਜ਼ਿਮੀਦਾਰ ਇੱਥੇ ਆਤਮ ਹੱਤਿਆ ਕਰਨ ਲੱਗ ਪੈਂਦੇ ਆ ਮਾਲਵੇ ਦੇ ਵਿੱਚ ਆ ਕੀ ਘਟਨਾਵਾਂ ਵਾਪਰੀਆਂ ਤੇ ਸਾਨੂੰ ਤੁਸੀਂ ਜਿੰਨੀ ਵਾਰੀ ਅਸੀਂ ਇੱਥੇ ਕਰਦੇ ਪਹਿਲਾਂ ਅਸੀਂ ਇਹੀ ਸੀਗਾ ਵੀ ਅਸੀਂ ਮਿਲ ਕੇ ਕਰ ਲਈਏ ਅਸੀਂ ਐਸਸੀ ਸਾਹਿਬ ਨੂੰ ਮਿਲੇ ਇਹਨਾਂ ਨੂੰ ਐਸਡੀਓ ਸਾਹਿਬ ਨੂੰ ਮਿਲੇ ਵੀ ਸਾਡੀ ਬੇਨਤੀ ਦੇ ਨਾਲ ਕਿਸੇ ਤਰ੍ਹਾਂ ਇਹ ਜਿਹੜਾ ਸਾਡਾ ਕੰਮ ਚੱਲ ਜਾਵੇ ਉਹ ਸਾਡਾ ਜਿਹੜਾ ਹੈਗਾ ਅਸੀਂ ਦੇਖਿਆ ਵੀ 2 ਦਿਨ ਬੱਤੀ ਆਉਂਦੀ ਆ 30 ਦਿਨ ਦੇ ਰਹੇ ਆ 2 ਦਿਨ ਬੱਤੀ ਆਉਂਦੀ 30 ਦਿਨ ਆਹ ਜਿਹੜਾ ਅੱਜ ਅਸੀਂ ਆਹ ਸੜਕ ਰੋਕੀ ਆ ਇਹਦਾ ਜ਼ਿੰਮੇਵਾਰ ਜਿਹੜਾ ਹੈਗਾ ਬਿਜਲੀ ਦਫ਼ਤਰ ਆ ਬਿਜਲੀ ਬੋਰਡ ਆ ਇਹ ਆ ਤੁਹਾਡੇ ਵਾਲੀ ਜਿਹੜੀ ਆ ਸਰ ਅਗਲੀ ਗੱਲ ਸੀ ਹੁਣ ਲੋਕ ਨੂੰ ਗੱਲ ਕਰਨੀ ਹੁਣ ਜਦੋਂ ਤੁਸੀਂ ਤੁਹਾਨੂੰ ਅੱਜ ਅਸੀਂ ਇੱਥੇ ਸੱਦਿਆ ਇਹ ਸਾਨੂੰ ਇਹ ਦੱਸ ਦਿਓ ਕਿ ਮੁੜ ਕੇ ਕਿੰਨੇ ਕੁ ਦਿਨਾਂ ਬਾਅਦ ਫਿਰ ਸਾਨੂੰ ਇੱਥੇ ਆਉਣਾ ਪਊਗਾ ਉਹ ਵਾਅਦਾ ਕਰਨਾ
झूठा नहीं करना। एक मिनट देखो, मैं जिहड़ी गल देखो अगली गल मैं एक होर कर रही, सारा साल जिदन थोड़ी बत्ती है जिहड़ी रहनी, जो दिन गर्मिया आंदे आ इहदा बंदोबस्त पहला कदे नहीं हुंदा। थोनों यह पता भी गर्मी का मौसम आ गया, ये जो थोड़े थर्म रहे हैं जो चेक कर रहे दिनों दिन आगे खजल खराबी ना हो, ऐतकी तक चले ही है नहीं थोड़े थर्मल, जो ऐतकी तक चले ही है नहीं, जो सारा कुछ ऐतकी का पट्ठा ही बैठा। अब जिनी ऐतकी खराबी हुई मैं कहना कद किसी पिछले साल हो ही तक नहीं है। ये मसला जरा जिसे खड़ा है यदा हल करो। देखो साडा की हों, असी प्रशासन के नाल असी उलझन लगे, प्रशासन की जिम्मेवारी है भी रोड न चला, असि इनू रोड रूप अक् थक के अभी ब्लॉक करके बैठे। देखो मतलब गल पता की है, जो जी चीज आ जी साडा जरा है कल बत्ती बंद रही है, वह कुछ ना कुछ कारण हों। आप देखो अभी जिमीदार भरा है, अभी 24 घंटे बिचरते हैं, थोड़ा साढ़े नाल वाया, साडा थोड़े नाल बंद कर ला गल जल्दी, बंद कर ला यार, बंद कर गल जल्दी की है, दो चार मिनट ले बंद कर ला मेरे जिमीदार है। तुम ट्रैक्टर लैके ना तुरो अभी इतने कल नव ग्रुप बदली हुआ, कल एक दिन चला के अज फिर पहले आला शड्यूल देता। मैं दस दिना की है, मैं दस दिना थोड़ा को मुलाजम जी ओ बेचा उ लगा आ खेती भी करना, ओनू पता सी दिन फीडर जी बत्ती नहीं आनी नहीं आनी, ओनू देखा भी सवेर आला फीडर जरा है वो टाइम चलना, ओन की अपने आले जो पिंड से अपने आले चुकवा ले। मतलब थोड़े जेडे मुलाजम आ जेडे जिमीदार कल सारे बत्ती नहीं आई, पहला सवेरा चल गया जी कल हुई परसों मुलाजम एक दिन उकड़ा फीडर सवेर का टाइम चलिया, ठीक है ना जी, मुड़ के फिर तीन चार दिन चलना सी, मुड़ के फिर अज तो 12 बजे करता रिजल्ट निकल आना। एक मेरी गल सुनो, पता की है तुसी नुमाइंदगी करते हो सारी लीडरशिप दे संगा जी है, कहने का मतलब जिहड़ा असीं इह गल नूं कहिंदे आ ना वी जे कट लगा हैगा आ, पहली गल मेरी सुनियो, कट जिहड़ा हैगा जां धरने दे नाल होण दे नाल सप्लाई पूरी होगी इदां नहीं हैगा, जिहड़ा टैक्निकल रीजन आ जां जिद्दां हुण प्रधान जी ने कहा भी जिहड़ा हैगा आ प्लांट जिहड़ा फाल्ट आ उह साडे हत्थ वस नहीं हैगा आ, किसे वेले भी पै सकदा, हुण साडियां लाइनां 11 के भी उत्ते पै जांदा आ, ओहनूं सानूं पावर कीता मैनूं कीता डिपार्टमेंट ने एक्शन है जे ते फाल्ट पैंदा आ ओहनूं सप्लाई कंपनसेट करवाउणी साडी जिम्मेवारी आ, असीं एसडीओ तों करवाईए जां जेई तों करवाईए। सैकेंड गल जिहड़ा कल आला इशू हैगा आ उह जिहले मशीनां चलदियां जां उहनूं रीस्टोरेशन होई आ ना सप्लाई दी, ते उहनूं जिहड़ा हैगा आ असीं इस गल नाल ना जोड़ीए वी अज एजीटेशन है, जे एजीटेशन हुंदा ते असीं रिहाणा जट्टां ते अत्तो वाली छड्डणी सीगी सप्लाई, इह सारे पंजाब च ही होया उह सिस्टम नूं बहालता जिहड़ी होई आ असीं उस गल नाल जोड़ीए ना। सैकंड गल जी मुलाजम वाली गल कर रहे हैं सप्लाई एक दिन बाद चेंज हुई, करवाई एक्सचेंज करवाई
मेरी बेनती है यार एक दिन बाद चेंज हुई थोड़े नल च नहीं थोड़े नल च क्यों नहीं थोड़े कहे तो बिना तो बत्ती नहीं चलती हुकड़ा फीडर चलना दो नंबर ग्रुप च जो एक दिन चलिया दूजे दिन मैसेज पै गया ग्रुप नंबर दो चाहता एक मिनट मेरी पूरी गल की गल थोड़े ध्यान हैगी जे नहीं हैगी क्यों नहीं हैगी गल कर मैं बेनती करना नॉलेज तो बिना कितना हो गया नॉलेज तो बिना फोटो दिखा लो केड़ा जेई है जेड़ा जेई है ना जी एसडीओ साहब सानू पहला फोटो दिखा लो जेई का असीं कदी देखिया नहीं कर लईए गल नहीं जी नहीं एक भी बंदा तुहाडा जेड़ा एम्पलॉय आ सानू दस दे एक दसा दिन तो उन्हें किसे ट्रांसफार्मर का फ्यूज लाया हो फगलाना बन टू सारा ही जिस वेले भी असि करते हैं साडे बंदे नहीं हुंदी तां साडे उपरो मुलाजम ना पुछदे आ लुधियाने तों कि होई कि नहीं कोई नहीं करदा जी नूं बिजली बिल्कुल कोई नहीं करदा ना कोई जेई आउंदा जी एक मिनट होर अगे साडा ट्रांसफार्मर सड़दा सी जेई लैके जांदा सी इत्थों एसडीओ साहब तों पास करांदा सी जाके ट्रांसफार्मर बदला के लै आउंदा सी हुण सानूं नहीं पता चार चार दिन ट्रांसफार्मर रख हुंदा जे जेई नूं पुछदे आ एक मिनट जी जे जेई नूं पुछदे आ ओह कहंदा जी एक्शन साहब पास नहीं करदे पए एक्शन साहब ने पास करना एक्शन साहब ने पास करना फीस दिंदे आ हांजी जे कोई इदां दी गल आ मेरा नंबर तुसीं रखो अपने कोल 96-462-16-024 जिमीदार है तुसीं एसडीओ नूं भी करदे जे नूं भी करदे मेरे नाल तालमेल करो तुसीं जे कोई प्रॉब्लम इस तरह की आती हूं मेरी बराए मेहरबानी यह आई जे कोई निकी निकी गल आ ना अस एसडीओ साहब नाल बह के गल कर सकते हैं असि इस वेले हैगा सप्लाई का मुद्दा भाई अस जो है धरना लगना आप इधर सप्लाई छड़ती साढ़े साथ पांच स्टाफ फीडर भी पैंदा उतो भी मोटर पे मतलब ਜਿਹੜੇ ਸਾਡੇ ਗਰੁੱਪ ਸਬਜ਼ੀ ਗਰੁੱਪ ਹੈਗੇ ਆ ਨਾ ਆਪਾਂ ਇਹ ਗੱਲ ਕਰੀਏ ਜਿਹੜੇ ਸਬਜ਼ੀ ਗਰੁੱਪ ਆ ਉਹ ਵੀ ਸਭ ਸਬਜ਼ੀ ਗਰੁੱਪ ਆ ਘੁੰਗਰ ਨਹੀਂ ਫਗਲਾਣਾ ਜਿੰਨੇ ਇਧਰ ਤੁਹਾਡਾ ਕਹਿੰਦਾ ਮਤਲਬ ਉਧਰ ਨਹੀਂ ਚੱਲੇ ਉਧਰ ਫਿਰ 8 ਵਜੇ ਛੁੱਟੀ ਜਦੋਂ ਤੋਂ ਬਾਅਦ ਗੱਲ ਹੋਈ ਆ ਉਸ ਵੇਲੇ ਫਿਰ ਸਪਲਾਈ ਚਾਲੂ ਕਰਤੀ ਜਦੋਂ ਮੈਂ ਕਿਹਾ ਮੈਂ ਬਾਕੀ ਫਿਟਰ ਚੱਲਦੇ ਆਪ ਕੱਟ ਕੇ ਆ ਲਓ ਇੱਕ ਮਿੰਟ ਸੁਣੋ ਜੀ ਆ ਬਿਜਲੀ ਮਹਿਕਮੇ ਦਾ ਮੈਸੇਜ ਸੁਣ ਲਓ ਜੀ ਡਮੇਲੀ ਫਗਲਾਣਾ ਬੰਨ ਤੁਹਾਲਟਾ ਫਗਲਾਣਾ 2 ਮੇਟੀਆਂ ਦਾ ਪਾਵਰ ਕੱਟ ਅਧੀਨ ਬੰਦ ਕਰਤੇ ਗਏ ਲਓ ਜੀ ਹੁਣ ਹਾਂਜੀ ਆ ਲਓ ਜੀ ਪੜੋ ਮੈਸੇਜ चलो कोई नी मैं देख लेना करवा दने अच्छा हुण गल इह है जी भाई असीं जिद्दां दी सरकार बनी असीं उद्दां दे बत्ती नूं तुरे असीं मिले एससी साहब नूं उहदे बाद दो दिन बत्ती चली तीजे दिन फेर बंद
ਇਹਨਾਂ ਨੂੰ ਗੱਲ ਕਹੀ ਅਸੀਂ ਵੀ ਉਹਨਾਂ ਨੂੰ ਐਸ ਸੀ ਸਾਹਿਬ ਨੂੰ ਰੋਜ਼ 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 ਤੁਹਾਨੂੰ ਜਾ ਕੇ ਪਰੇਸ਼ਾਨ ਕਰੀਏ ਸਾਨੂੰ ਵੀ ਇਹ ਚੰਗਾ ਨਹੀਂ ਲੱਗਦਾ ਸੁਭਾਅ ਸਾਨੂੰ ਵੀ ਇਹ ਠੀਕ ਨਹੀਂ ਮੈਂ ਦੇਖੋ ਹਾਂਜੀ ਇਹ ਜਿਹੜਾ ਹੈਗਾ ਇਸ ਗੱਲ ਦਾ ਦੇਖੋ ਇੱਕ ਤੁਸੀਂ ਮੇਰੇ ਖਿਆਲ ਪਹਿਲੇ ਜਾਂ ਦੂਜੇ ਧਰਨੇ ਦੇ ਤੁਹਾਡੇ ਨਾਲ ਮੇਲ ਹੋਇਆ ਹਾਂਜੀ ਹਾਂਜੀ ਜਿਹੜਾ ਅਸੀਂ ਮੈਨੇਜਮੈਂਟ ਦੇ ਬਿਹਾਫ ਤੇ ਇਹ ਗੱਲ ਕਹਿੰਦੇ ਆ ਵੀ ਤੁਹਾਨੂੰ ਆਸ਼ਵਾਸਨ ਦਿੰਦੇ ਆ ਇਸ ਚੀਜ਼ ਦਾ ਵੀ ਜੇ ਪ੍ਰੋਬਲਮ ਆ ਗਈ ਇਹ ਪ੍ਰੋਬਲਮ ਗਾਂ ਵੀ ਆ ਸਕਦੀ ਆ ਅਸੀਂ ਤੁਹਾਡੇ ਸਾਥ ਨਾਲ ਹੀ ਉਸ ਚੀਜ਼ ਨੂੰ ਹੈਂਡਲ ਕਰਨਾ ਆ ਮੈਂ ਇਹ ਗੱਲ ਦਾ ਕਮਿਟ ਨਹੀਂ ਕਰ ਸਕਦਾ ਮੈਂ ਇੱਥੇ ਕਹਿ ਕੇ ਚੱਲ ਜਾਵਾਂ ਜੀ ਵੀ ਤੁਹਾਡਾ ਜਿਹੜਾ ਹੈਗਾ ਆ ਜੀ ਫਾਲਟ ਪੈਣਾ ਹੀ ਨਹੀਂ ਜੇ ਕੋਈ ਫਾਲਟ ਪੈਂਦਾ ਹੈਗਾ ਆ ਉਹਦੀ ਦਿੱਕਤ ਆਈ ਆ ਕੱਲ ਜੇ ਕੋਈ ਪਿਛਲੀ ਹੈਗੀ ਆ ਜਿਹੜਾ ਮੇਰਾ ਨੰਬਰ ਆ ਤੁਸੀਂ ਤਾਲਮੇਲ ਕਰੋ ਫੀਡਰ ਬੰਦ ਹੋ ਜਾਂਦਾ ਜਾਂ ਕੁਛ ਆ ਬਾਕੀ ਜਿਹੜਾ ਆਉਣ ਵਾਲਾ ਟਾਈਮ ਆ ਦੇਖੋ ਕੁਛ ਨਾ ਕੁਛ ਸਮੱਸਿਆਵਾਂ ਹੈਗੀਆਂ ਆ ਕੋਲੇ ਦੀ ਘਾਟ ਆ ਫਾਲਟ ਵਿੱਚ ਪੈਂਦੇ ਆ ਵਿੱਚ ਸਾਡਾ ਫੀਡਰ ਆ ਹਨੇਰੀ ਚੱਲ ਪੈਂਦੀ ਆ ਕਣਕਾਂ ਦੀ ਆ ਸਾਰੀਆਂ ਗੱਲਾਂ ਹੈਗੀਆਂ ਬਾਕੀ ਜਿਹੜਾ ਹੈਗਾ ਆ ਇਹਨਾਂ ਰਿਟਰਨ ਅਸੀਂ ਤੁਹਾਡੇ ਤੋਂ ਲਵਾਂਗੇ ਉੱਪਰ ਵੀ ਭੇਜਾਂਗੇ ਵੀ ਅੱਜ ਮਿਤੀ ਧਾਰਨਾ ਜਿਹੜਾ ਹੈਗਾ 28 ਤਰੀਕ ਨੂੰ ਲੱਗਾ ਜਾਂ 27 ਜਿੰਨੀ ਤਰੀਕ ਆ ਅੱਜ ਉਹਦੇ ਵਿੱਚ ਆਹ ਗੱਲ ਉਠਾਈ ਗਈ ਹੈਗੀ ਆ ਜਿਹੜੇ ਕੋਈ ਸਾਡੇ ਸਿੰਪਲ ਨਿੱਕੇ ਨਿੱਕੇ ਪੁਆਇੰਟ ਹੈਗੇ ਆ ਨਾ ਅਸੀਂ ਉਹਨੂੰ ਜਿਹੜਾ ਹੈਗਾ ਮੈਂ ਐਸਡੀਓ ਲੈਵਲ ਤੇ ਤੁਹਾਡੇ ਹੱਲ ਕਰਵਾ ਦਾਂ ਜੇ ਕੋਈ ਟਰਾਂਸਫਾਰਮਰ ਦਾ ਜਾਂ ਹੋਰ ਹੈ ABCD ਤੇ ਜਿਹੜੀ ਤੁਹਾਡੀ ਸਪਲਾਈ ਆ ਇਸੇ ਆਰਡਰ ਤੇ ਇਸੇ ਪੈਟਰਨ ਤੇ ਰੱਖੇ ਇਹ ਮੇਰੇ ਵੱਲੋਂ ਵਿਸ਼ਵਾਸ ਨਾਲ ਸਰ ਇੱਕ ਵਾਰ ਥੋੜਾ ਛਿੜੀ ਬੋਲਦਾ ਵੀ ਦੇਖੋ ਹੁਣ ਮੈਂ ਤੁਹਾਨੂੰ ਦੱਸਦਾ ਜੀ ਸੁਣੋ ਸਰ ਸੁਣ ਲਓ ਪਹਿਲਾਂ ਜਾ ਬੋਲਣਾ ਘੱਟ ਜਾਣਾ ਸੁਣ ਲਓ ਨਿੱਕੀ ਜਿਹੀ ਗੱਲ ਨਹੀਂ ਗੱਲ ਕਰਦੇ ਅੱਛਾ ਚਲੋ ਦੱਸੋ ਨਹੀਂ ਕਰਦੇ ਦੱਸੋ ਹੁਣ ਦੀ ਛਿੜੀ ਬੋਲ ਦਿੱਤਾ 6 ਤੋਂ 12 ਅੱਛਾ ਅੱਜ ਤੋਂ ਹਫ਼ਤਾ ਪਹਿਲਾਂ ਅਗਲੀ ਜੀ 12 ਤੋਂ 6 ਇੱਕ ਛਿੜੀ ਬੋਲ ਦਿਓ ਪਾਸਟ ਫਿਰ ਤੋਂ ਸਪਲਾਈ ਚੱਲੀ ਪਿੱਛੋਂ ਚੱਲਦਾ ਪਿਆ ਮੋਰੇ ਜੀ ਸਾਹਿਬ ਨੂੰ ਸੋਚ ਕੱਟ ਕੇ ਦੱਸ ਕਿਉਂ ਕਹਿੰਦੇ ਜੀ ਅੱਗ ਲੱਗੂਗੀ ਸਹੀ ਕਰਦਾ ਪਾਸਟ ਪਾਸਟ ਹੈ ਜੀ ਪਾਸਟ ਸਪਲਾਈ ਦਾ ਜੇ ਸਪਲਾਈ 6 ਘੰਟੇ ਆ ਜਾਂਦੀ ਸਾਨੂੰ ਕੋਈ ਉਹ ਰੌਲਾ ਹੀ ਨਹੀਂ ਸਾਡਾ ਉਸ ਗੱਲ ਦੇ ਮੁੱਦਾ ਹੈਗਾ ਜੇ ਕੱਲ ਦੀ ਸਪਲਾਈ ਬੰਦ ਰਹੀ ਹੈਗੀ ਆ ਤੇ ਉਹਨੂੰ ਅਸੀਂ ਕਿਸ ਤਰੀਕੇ ਨਾਲ ਫੋਨ ਨੀ ਕਰ ਸਕਦੇ ਜੇ ਕੋਈ ਫਾਲਟ ਹੀ ਪੈਂਦਾ ਹੈਗਾ ਆ ਅਸੀਂ ਉਹਦਾ ਜਵਾਬ ਦੇ ਆ ਉਹਨੂੰ ਅੱਗੇ ਪਿੱਛੇ ਕਰਾਵਾਂਗੇ ਕਿਸੇ ਤਰੀਕੇ ਨਾਲ ਅਗਰ ਇਹਨਾਂ ਫਿਟਰ ਫਾਟੀ ਗੱਲ ਕਰਦੇ ਨਾ ਉਹ ਕੋਈ ਗੱਲ ਨੋ ਪ੍ਰੋਬਲਮ ਅਸੀਂ ਅੱਜ ਸਾਨੂੰ ਹੁਣ ਗੱਲ ਕੇ ਬੰਦੇ ਕੰਟੈਕਟ ਕਰਕੇ ਹੁਣ ਜਿੱਦਾਂ ਵੀ ਉਹਨੇ ਕਿੰਨੀ ਹੋਰ ਟੈਂਕ ਲਾਣੇ ਯਾਰ ਅਸੀਂ ਨੂੰ ਪਹਿਲਾਂ ਉਹ ਸਾਡੀ ਡਿਪਾਰਟਮੈਂਟ ਅੱਛਾ ਹੁਣ ਗੱਲ ਇਹ ਇੱਕ ਮਿੰਟ ਦੇਖੋ ਜਿਹੜੀ ਗੱਲ ਅਸੀਂ ਕਰਨੇ ਵਾਲੀ ਆ ਸਾਡੇ ਵਾਲੀ ਹੁਣ ਅੱਜ ਅਸੀਂ ਤਾਂ ਇੱਥੇ ਸਿਰੇ ਇਕੱਠੇ ਹੋਏ ਅੱਜ ਸਪਲਾਈ ਸਾਨੂੰ ਚੱਲੂਗੀ ਹੁਣ ਇਹਦਾ ਸਾਨੂੰ ਇਹ ਦੱਸੋ ਵੀ ਇਹ ਕਿੰਨੇ ਕੁ ਦਿਨ ਚੱਲੂਗੀ ਇਹ ਦੇਖੋ ਸੁਣ ਲਓ ਮੈਂ ਤੁਹਾਨੂੰ ਗੱਲ ਦੱਸਾਂ ਕਣਕਾਂ ਦੇ ਵਿੱਚ ਸਾਡਾ ਬਹੁਤ ਘਾਟੇ ਵਾਲਾ 16 ਕੁਇੰਟਲ ਕਣਕ ਦਾ ਜਾਣ ਨਹੀਂ ਵੱਧ ਕੁਝ ਬਹੁਤ ਰੋਲਾ ਵੱਜਿਆ ਦੂਜੀ ਗੱਲ ਇਹ ਆ ਵੀ ਇੱਕ ਮਿੰਟ ਯਾਰ ਬਾਅਦ ਚ ਕਰ ਲਿਓ ਤਾਂ ਕੀ ਕੋਲ ਜਾ ਭਰੇ ਹੋ ਗਏ ਦੂਜੀ ਗੱਲ ਇਹ ਆ ਬਈ ਨਾਲ ਅਗਲੀ ਗੱਲ ਹੁਣ ਸਾਡੀ ਮੱਕੀ ਦੀ ਫਸਲ ਸਬਜ਼ੀਆਂ ਵਾਲੀ ਆ ਕਮਾ ਦਿਆ ਜੇ ਸਾਡੀਆਂ ਇਹ ਫਸਲਾਂ ਸੁੱਕ ਗਈਆਂ ਤੇ ਇੱਥੇ ਵੀ ਖੁਦਕੁਸ਼ੀਆਂ ਵਾਲਾ ਦੌਰ ਉਹੀ ਚੱਲੂਗਾ ਇੱਥੇ ਕੁਝ ਨਹੀਂ ਬਣਦਾ ਦੇਖੋ ਤੁਹਾਨੂੰ ਤਨਖਾਹ ਮਿਲਦੀ ਪੂਰੀ ਤੁਹਾਡੇ ਮੁਲਾਜ਼ਮਾਂ ਨੂੰ ਪੂਰੀ ਮਿਲਦੀ ਬਿਜਲੀ ਕੱਟ ਲੱਗੇ ਚੱਲੇ ਨਾ ਚੱਲੇ ਜੋ ਮਰਜ਼ੀ ਹੋਵੇ ਨਾ ਹੋਵੇ ਦੇਖੋ ਪਹਿਲੀ ਗੱਲ ਇੱਕ ਹੋਰ ਆ ਜਿਹੜਾ ਇਹ ਤੁਸੀਂ ਇਹ ਚੀਜ਼ ਨਾਲ ਲਾਓ ਵੀ ਮੁਲਾਜ਼ਮਾਂ ਨੂੰ ਜਾਂ ਜ਼ਿਮੀਦਾਰ ਨੂੰ ਅਸੀਂ ਭਰੇ ਕਰਦੇ ਹਾਂ ਸਾਡਾ ਤੁਹਾਡੇ ਨਾਲ ਹਮੇਸ਼ਾ ਤਾਲਮੇਲ ਆ ਜੇ ਕੋਈ ਫੀਡਰ ਫਾਲਟ ਹੁੰਦਾ ਆ ਅਸੀਂ ਤੁਹਾਡੀ ਹੈਲਪ ਤੋਂ ਬਗੈਰ ਚਲਾ ਹੀ ਨਹੀਂ ਸਕਦੇ ਜਿੰਨਾ ਸਾਡੇ ਕੋਲ ਸਟਾਫ ਆ ਮੈਨੂੰ ਗੱਲ ਦੱਸ ਦੋ ਜੇ ਤੁਸੀਂ ਨਹੀਂ ਕੋਆਪਰੇਟ ਕਰਦੇ ਆ ਨਾ ਸਾਡਾ ਤੁਹਾਡੇ ਨਾਲ 24 ਘੰਟੇ ਤਾਲਮੇਲ ਤੁਹਾਡਾ ਸਾਡੇ ਨਾਲ ਆ ਬਾਕੀ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਕਿ ਸਾਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਜਾਂ ਕੁਛ ਆ ਉਹ ਗਰੁੱਪ ਬਣਾਏ ਅਸੀਂ ਤੁਹਾਡੇ ਲਈ ਉਹ ਅਸੀਂ ਹੈਂਡਲ ਕਰਾਂਗੇ ਸੈਕਿੰਡ ਗੱਲ ਜੋ ਮੇਨ ਜੜ ਦੀ ਗੱਲ ਕਰੀਏ ਇਸ ਵੇਲੇ ਜੋ ਮਤਲਬ ਸਪਲਾਈ ਦਾ ਮੈਂ ਆਸ਼ਵਾਸਨ ਦਵਾਉਂਦਾ ਆ ਜੋ ਤੁਹਾਡੀਆਂ ਮੇਰੇ ਨਾਲ ਗੱਲਾਂ ਹੋਈਆਂ ਰੂਬਰੂ ਲਿਖਤੀ ਵੀ ਤੁਹਾਡੇ ਤੋਂ ਲੈ ਲੈਣਾ ਅਸੀਂ ਉਦਾਂ ਹੀ ਮੈਂ ਜਿਹੜਾ ਮੈਨੇਜਮੈਂਟ ਨੂੰ ਭੇਜ ਦੇਣਾ ਹੈਗਾ ਤੇ ਮੈਂ ਆਸ਼ਵਾਸਨ ਦਵਾਉਂਦਾ ਤੁਹਾਨੂੰ ਜਿਹੜਾ ਹੈਗਾ ਆ ਵੀ ਪੈਟਰਨ ਸੁਧਾਰ ਪਾਊਗਾ ਕਦੋਂ ਦਲਬਾਗ ਸਿੰਘ ਸੀਗਾ ਜਦੋਂ ਦਾ ਸ਼ੀਟ ਫਾਰਮ ਖਨੌੜੇ ਵਾਲੇ ਨੂੰ ਨਾ ਇੱਕ ਬੱਤੀ ਦੇਣ ਦੀ ਕਰਕੇ ਔਰ ਪੂਰੀ ਬੱਤੀ ਤੇ ਭੰਗ ਕਰਦੀ ਸੀ ਹੁਣ ਆ ਕੇ ਪ੍ਰੋਬਲਮ ਆਈ ਇਹੀ ਗੱਲ ਸਰਦਾਰ ਸਾਹਿਬ ਗੱਲ ਇਹੀ ਚੱਲਦੀ ਪਈ ਇਹੀ ਗੱਲ ਕਰਦੇ ਇਹੀ ਗੱਲ ਸਾਹਿਬ ਇਹੀ ਗੱਲ ਕਰਦੇ ਪਏ ਕੰਨੇ ਹੱਥ ਕਰਦੇ ਸੋ ਯਾਰ ਬਰਾਏ ਮਿਹਰਬਾਨੀ ਤੁਸੀਂ ਵੀ ਸਾਰਿਆਂ ਨਾਲ ਲਿੰਕ ਆ ਇਸ ਚੀਜ਼ ਨੂੰ ਅਸੀਂ ਜਿਹੜਾ ਹੈਗਾ ਆ ਜੇ ਇੱਕ ਵਿਸ਼ਵਾਸ ਦੁਨੀਆ ਚ ਕੀ ਆ ਜੇ ਅਸੀਂ ਕੋਈ ਕਹਿ ਰਹੇ ਹੈਗੇ ਆ ਅਸੀਂ ਨਹੀਂ ਅਸੀਂ ਨਹੀਂ ਦੇਖੋ ਸਾਡਾ ਕਰਨ ਦਾ ਕੋਈ ਇਰਾਦਾ ਨਹੀਂ ਸਾਨੂੰ ਦੇਖੋ
ਅਸੀਂ ਤਾਂ ਕਹਿੰਦੇ ਵੀ ਇਹਦਾ ਜ਼ਿੰਮੇਵਾਰ ਬਿਜਲੀ ਬੋਰਡ ਵਾ। ਅਸੀਂ ਤੁਹਾਨੂੰ ਮੰਗ ਪੱਤਰ ਹੀ ਦਿੱਤੇ ਆ ਇੱਥੇ, ਕਦੇ ਨੀ ਅਸੀਂ ਸੜਕ ਰੋਕੀ। ਸੜਕ ਦਾ ਹੁਣ ਜਦੋਂ ਕਹਿੰਦੇ ਮੱਖਣੀ ਚੋਂ ਕੇ ਮੂੰਹ ਚ ਪੈਣ ਲੱਗੀ, ਸਾਨੂੰ ਤਾਂ ਉਦੋਂ ਆ ਕੇ ਕਰਨਾ ਪਿਆ ਜੀ। ਅਸੀਂ ਕਦੋਂ ਅਸੀਂ ਚੋਣ ਚਾਹੁੰਦੇ ਲੋਕਾਂ ਨੂੰ ਪਰੇਸ਼ਾਨ ਕਰੀਏ, ਇੱਥੇ ਕਰਨਾ ਨੀ ਚਾਹੁੰਦੇ। ਅਸੀਂ ਕਹਿੰਦੇ ਕੋਈ ਕਿਸੇ ਦੀ ਲੋੜ ਕਿੱਦਾਂ ਦੀ ਆ, ਕਿਸੇ ਦੀ ਲੋੜ ਕਿੱਦਾਂ ਦੀ ਆ, ਕੋਈ ਬਿਮਾਰ ਆ, ਕੋਈ ਕਿਤੇ ਲੋੜ ਚੋਂ ਜਾ ਰਿਹਾ। ਹਾਂਜੀ, ਅਸੀਂ ਉਹਨਾਂ ਨੂੰ ਕਾਹਦੇ ਕਰਨਾ ਚਾਹੁੰਦੇ, ਹੈਰਾਨ ਕਾਹਦੇ ਕਰਾਂਗੇ। ਉਹ ਬੰਦਾ ਜੀ ਇਸ ਚੀਜ਼ ਨੂੰ ਜੇ ਕੋਈ ਪ੍ਰੋਬਲਮ ਆਈ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ, ਗਰੁੱਪ ਚ ਕੀਤੀ ਆ, ਬਈ ਆਹ ਦਿੱਕਤ ਆਈ ਹੈਗੀ ਆ। ਮੇਰੇ ਖਿਆਲ ਗਰੁੱਪਾਂ ਦੇ ਵਿੱਚ ਇਹ ਰੋਟੇਟ ਵੀ ਹੋਈ ਆ ਗੱਲ। ਈਵਨ ਜੇ ਇਹ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆ ਖਬਰ ਇੱਕ ਟੀਵੀ ਤੇ ਵੀ ਚੱਲ ਰਹੀ ਹੈ, ਇਹ ਸਰ ਰੋਟੇਟ ਹੋਈ ਆ ਕਿ 3 ਦਿਨ ਇੱਦੀ ਰਹੂਗੀ, ਇਹੀ ਤਾਂ ਤੁਹਾਨੂੰ ਨਹੀਂ ਚੱਲਿਆ ਚੱਲਿਆ। ਦੇਖੋ ਜੇ ਅੱਜ ਵੀ ਨਹੀਂ ਚੱਲਣੀ, ਮੈਂ ਹੁਣ ਦੇਖੋ ਮੇਰੀ ਗੱਲ ਸੁਣੋ, ਮੈਂ ਆਪਣੇ ਕੋਲੋਂ ਤਾਂ ਬੱਤੀ ਦੇਣੀ ਸਰ। ਉਹ ਗੱਲ ਦੇ ਵਿੱਚ ਪ੍ਰਿੰਸੀਪਲ ਸੁਣੋ, ਜੇ ਇਹ ਰੋਟੇਟ ਪਹਿਲਾਂ ਕਰਵਾਈ ਵੀ 3 ਦਿਨ ਨਹੀਂ ਹੋਣੀ, ਹੁਣ ਪਲੀਜ਼ ਇਹ ਵੀ ਪਵਾ ਦਿਓ ਵੀ ਸਪਲਾਈ ਠੀਕ ਹੋ ਗਈ ਹੈ ਤੇ ਚੱਲੂਗੀ, ਇਹ ਵੀ ਤੁਸੀਂ ਪਵਾਉਣੀ ਹੈ। ਮੈਂ ਕਹਿੰਦਾ ਮੈਂ ਉਸੇ ਚੀਜ਼ ਦੀ ਗੱਲ ਕਰ ਰਿਹਾ ਤੁਹਾਡੇ ਨਾਲ, ਇਹ ਪਵਾ ਦਿਓ ਨਾ ਵੀ ਮਤਲਬ ਇਹਦਾ ਹੁਣ ਹੱਲ। ਅਸੀਂ ਤਾਂ ਇੱਥੇ ਆ ਕੇ ਹੁਣ ਸੜਕ ਰੋਕ ਕੇ ਬੈਠੇ, ਸਾਡਾ ਨੀ ਇਹ ਦਿਲ ਕਰਦਾ ਵੀ ਲੋਕੀ ਵੀ ਖਰਾਬ ਹੋਣ, ਜ਼ਿਮੀਦਾਰ ਕੰਮ ਦੇ ਦਿਨੇ ਉਹ ਆ ਕੇ ਸੜਕ ਤੇ ਬੈਠਣ। ਮੈਂ ਗਰਮੀਆਂ ਦੇ ਦਿਨਾਂ ਚ ਜਿੱਥੋਂ ਤੁਸੀਂ ਏਸੀ ਚੋਂ ਨਹੀਂ ਨਿਕਲਦੇ, ਅਸੀਂ ਆ ਕੇ ਤਪਦੀ ਸੜਕ ਦੇ ਉੱਤੇ ਏਸੀ ਚ ਅਸੀਂ ਤੁਹਾਡੇ ਨਾਲ ਹੀ ਤੁਰੇ ਫਿਰਦੇ ਆ। ਆ ਸਾਡੇ ਜੇਈ ਹੈ ਕਿੱਥੇ, ਤੁਹਾਡੇ ਨਾਲ ਹੀ ਹਰ ਵੇਲੇ ਰਹਿੰਦੇ ਆ, ਏਸੀ ਚ ਕਿੱਥੇ ਬੈਨ ਮੋੜਦੇ। ਚਲੋ ਹੋਰ ਸੁਣ ਲਓ ਭਾਈ, ਤੁਹਾਨੂੰ ਸਾਰਿਆਂ ਦੇ ਜ਼ਿਮੀਦਾਰਾਂ ਸਾਹਮਣੇ ਗੱਲ ਹੋਈ ਆ, ਤੁਹਾਡੇ ਸਾਹਿਬ ਉਹਨਾਂ ਨੇ ਵਿਸ਼ਵਾਸ ਦਵਾਇਆ। ਜੇ ਤੁਹਾਡੀ ਕੋਈ ਹੋਰ ਗੱਲ ਕਰਨ ਵਾਲੀ ਆ, ਛੋਟੀਆਂ ਮੋਟੀਆਂ ਗੱਲਾਂ ਛੱਡ ਦਿਓ, ਉਹ ਅਜਿਹੇ ਲੈਵਲ ਤੇ ਹੋ ਜਾਣੀਆਂ ਸਾਡੀਆਂ। ਹੋਰ ਆ ਜਿੱਦਾਂ ਤੁਹਾਡੀ ਜੇ ਕੋਈ ਹੋਰ ਆ ਨਿੱਕੀ ਕੰਪਲੇਂਟ ਆ, ਸ਼ਡਿਊਲ ਆ ਕੋਈ ਅੱਗੇ ਪਿੱਛੇ ਟਰਾਂਸਫਾਰਮਰ ਦਾ, ਉਹ ਤੁਹਾਡੇ ਸੰਬੰਧਤ ਐਸ ਡੀ ਓ ਕੀ ਕੀ ਆ, ਉਹ ਤੁਸੀਂ ਗੱਲ ਕਰ ਲਓ ਤੇ ਬਾਕੀ ਜਿਹੜਾ ਜਿਹੜਾ ਦੂਸਰੇ ਹੋਰ ਵੀ ਆ ਨਾ, ਬਿਜਲੀ ਦਾ ਟਾਈਮ 4-10 ਚਾਹੀਦਾ। ਸ਼ਡਿਊਲ ਨੂੰ ਸਭ ਆਪਣੇ ਮੰਨ ਐਸ ਡੀ ਓ ਸਾਹਿਬ ਆਪਣੇ ਐਕਸ਼ਨ ਸਾਹਿਬ, ਇੱਕ ਤਾਂ ਹੋ ਸਕਦਾ ਨਾ ਜਦੋਂ ਸਾਨੂੰ ਪਤਾ ਵੀ ਸਪਲਾਈ 6 ਵਜੇ ਚੱਲਣੀ ਆ, ਤਾਂ ਕਮ ਸੇ ਕਮ ਸਾਡੇ ਮੁਲਾਜ਼ਮ ਤਾਂ 6 ਵਜੇ ਆ ਹੀ ਸਕਦੇ ਆ ਨਾ ਜੀ। ਜਦੋਂ ਸਪਲਾਈ ਚੱਲ ਪਈ 6 ਵਜੇ, ਮੁਲਾਜ਼ਮ ਜੇ ਕਿੱਥੇ ਹਰ ਵੇਲੇ ਨਾਲ ਹੀ ਰਹਿੰਦੇ। ਬਿਲਕੁਲ ਨਹੀਂ ਜੀ, ਮੇਰੀ ਸੁਣੋ ਬੇਨਤੀ, ਇੱਕ ਮਿੰਟ ਜੀ, ਦੇਖੋ ਨਹੀਂ ਫਾਲਟ ਪੈ ਜਾਂਦਾ ਨਾ ਜੀ, ਜਦੋਂ 6 ਵਜੇ ਫਾਲਟ ਪੈ ਗਿਆ, ਮੇਰਾ ਨਾਮ ਰਵੀ ਹੈ, ਰਵੀ ਜੀ ਜੇ ਕੋਈ ਪ੍ਰੋਬਲਮ ਆਉਂਦੀ ਮੇਰਾ ਨੰਬਰ ਨੋਟ ਕਰੋ, ਤੁਸੀਂ ਮੇਰੇ ਧਿਆਨ ਚ ਤਾਂ ਲਿਆਓ, ਅਥਾਰਟੀ ਤਾਂ ਮੈਂ ਹੀ ਹਾਂ। ਜੇ ਕੋਈ ਏਦਾਂ ਦੀ ਦਿੱਕਤ ਆਉਂਦੀ, ਵੈਸੇ ਜੇਈ ਦੇ ਟੱਚ ਚ ਰਹਿੰਦਾ, ਇਹ ਐਸਡੀਓ, ਇਹ ਐਸਡੀਓ ਆ, ਮੇਰਾ ਨੰਬਰ ਲਾਓ ਤੇ ਮੇਰਾ ਨੰਬਰ ਲਿਖੋ, ਤੁਸੀਂ ਮੈਨੂੰ ਦੱਸੋ, ਮੈਂ ਆਪ ਆ ਜਾਊਂਗਾ ਹੋਰ ਦੱਸੋ। ਓਏ ਬਾਜੀ ਕਿਹੜੀ ਜਿਵੇਂ ਗੱਲ ਕੀਤੀ ਨਾ ਨਵੀਂ ਯਾਰ, ਇਹ ਤਾਂ ਅਸੀਂ ਵਿਚਾਰ। ਚਲੋ ਜੀ ਗੱਲ ਇੱਕ ਹੈ ਜੀ, ਹੁਣ ਅਸੀਂ ਡਿਸਟ੍ਰਿਕਟ ਲੈਵਲ ਦੇ ਜਿਹੜੇ ਸਾਡੇ ਇੱਥੋਂ ਦੇ ਸਿਗੇ ਐਕਸੀਅਨ ਸਾਹਿਬ, ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਦਿੱਤਾ ਵਿਸ਼ਵਾਸ, ਬਾਕੀ ਇਹ ਜਿਹੜਾ ਸੰਸਾਰ ਆ ਇਹ ਯਕੀਨ ਤੇ ਚੱਲਦਾ, ਅਸੀਂ ਇਹਨਾਂ ਨੂੰ ਯਕੀਨ ਦਿੱਤਾ ਤੇ ਆਪਾਂ ਜਿਹੜਾ ਸਾਰਾ ਜਿਹੜਾ ਮੋਰਚਾ ਆਪਾਂ ਖੋਲਾਂਗੇ, ਇਹਨਾਂ ਦਾ ਵੇਖਾਂਗੇ ਯਕੀਨ ਦੇ ਉੱਤੇ ਜਿਹੜੀ ਕਿੰਨੇ ਉੱਤਰ ਦੇ ਸੀ। ਠੀਕ ਹੈ, ਕੁਛ ਮੈਂ ਨਾਰੇ ਲਾਉਂਗਾ ਜੀ ਉਹਨਾਂ ਦਾ, ਜਵਾਬ ਦਿਓ ਠੋਕੇ ਤੇ ਆਪਾਂ ਇਹਨੂੰ ਸਮਾਪਤ ਕਰੀਏ। ਆਜ਼ਾਦ ਕਿਸਾਨ ਕਮੇਟੀ ਤੋਂ ਆਪਾਂ ਜਿੰਦਾਬਾਦ, ਧੰਨਵਾਦ ਜੀ ਸਾਰੇ ਜਿਹੜੇ ਇੱਥੇ ਆਏ ਆ, ਅਸੀਂ ਇੱਕ ਨਾ ਦੇਣਗੇ ਜੀ ਪਾਵਰ ਅੱਜ। ਸਾਹਿਬ ਇੱਥੇ ਮੰਗ ਪੱਤਰ